ਸਤਿਗੁਰ ਫਰੈਂਡਸ ਅੱਜ ਮੌਸਮ ਵਾਹ ਵਧੀਆ ਸੀ ਤੇ ਮੈਂ ਸੋਚਿਆ ਕਿ ਚਲੋ ਅੱਜ ਮੰਮੀ ਜੀ ਕੋਲੋਂ ਗੋਤੇ ਕਰਵਾ ਲਈਏ ਤੇ ਇੱਥੇ ਮੰਮੀ ਜੀ ਤੁਹਾਨੂੰ ਕਹਿ ਰਹੇ ਕਿ ਦੇਖੋ ਮੇਰੀ ਕੁੜੀ ਕਿੱਡੀ ਵੱਡੀ ਹੋ ਗਈ ਨੂੰ ਗੋਤੇ ਨਹੀਂ ਕਰਨੀ ਆਂਦੀ ਮੈਂ ਪੁੱਛਿਆ ਤੁਸੀਂ ਕੀ ਕਿਹਾ ਤੇ ਕਹਿੰਦੇ ਮੈਂ ਕੁਝ ਕਿਹਾ ਹੀ ਨਹੀਂ ਤੇ ਉਸ ਵੇਲੇ ਮੈਂ ਪੋਹੇ ਖਾਦੇ ਤੇ ਅੱਜ ਮੰਮੀ ਜੀ ਮੈਨੂੰ ਕਹਿੰਦੇ ਪੁੱਤਰ ਜੀ ਅੱਗੇ ਮੈਂ 20 ਰੁਪਏ ਦੇ ਕਿਲੋ ਟਮਾਟਰ ਲੈ ਕੇ ਆਂਦੀ ਆ ਜੀ ਪਾਈਆ ਆਇਆ ਟਮਾਟਰ 80 ਰੁਪਏ ਕਿਲੋ ਹੋ ਗਏ ਮੈਂ ਕਿਹਾ 80 ਰੁਪਏ ਕਿਲੋ ਟਮਾਟਰ ਤੁਸੀਂ ਕੱਦੂ ਵਿੱਚ ਪਾ ਕੇ ਤੇ ਟਮਾਟਰ ਦੀ ਤੋਹੀਨ ਹੀ ਕਰ ਦੇਣੀ ਆ ਤੇ ਮੰਮੀ ਜੀ ਮੈਨੂੰ ਕਹਿੰਦੇ ਆ ਪੁੱਤਰ ਜੀ ਇਧਰ ਆ ਕੇ ਸਬਜ਼ੀ ਕੱਟੋ ਮੈਂ ਕਿਹਾ ਲੈ ਵੀ ਮੰਮੀ ਨੇ ਪਾਰਟੀ ਬਦਲ ਲਈ ਆ ਦੇਸ਼ ਦੇ ਯੂਥ ਦੀ ਗੱਲਾਂ ਚ ਆ ਗਏ ਪਰ ਉਸ ਤੋਂ ਬਾਅਦ ਮੈਂ ਕਿਚਨ ਚ ਜਾ ਕੇ ਕੀ ਦੇਖਦੀ ਆ ਕਿ ਮੰਮੀ ਮੇਰੇ ਲਈ ਸੀਰਾ ਬਣਾ ਰਹੀ ਆ।